अकाल चैनल नू सब्सक्राइब करो, नवी वीडियोस दी नोटिफिकेशन दे ले बेल आइकन नू क्लिक करना ना भूलना। सिंह साहब भाई बलजीत सिंह जी ददवाल साढ़े नाल ने, सब तो पहले फतेह दी सांझ पाने, वाहेगुरु जी का खालसा वाहेगुरु जी का खालसा वाहेगुरु जी की फतेह जी। सिंह साहब मोर्चा 14वें दिन दे विच दाखिल हो चुका है, इस मोर्चे नू 14वें दिन तो पहली तरीक तो लैके और अज 14वें दिन दे विच की फर्क है? ये तुसी देख रहे हो जिन्नियां भी देश विदेश तो संगतां देख रही ने कि किस तरह सिख संगतां संत महापुरशां ते पंथक जथेबंदियां दा उत्साह जिहड़ा वो काफलियां दे विच बरगाड़ी दी धरती वल नूं आ रहा है, जिस दे नाल ये 1 जून तो मोर्चा शुरू होया सीगा ते जिस तरीके नाल ये अपने प्राप्ति वाले पासे नूं सफलता वल नूं वध रहा, सिख संगतां दी कत्तरता संत महापुरशां जथेबंदियां दी कत्तरता नाल उस दे नाल ही जिहड़े विरोधी आ जिहड़े पंथ दे कौम दे दोखी आ वह भी जिहड़े नंगे होने शुरू हो गए है, जिस तरह तुसी अकाल चैनल ते होर विदेशी चैनल इस प्रोग्राम नूं सारा बरगाड़ी दे इंसाफ मोर्चे नूं लाइव संगतां नूं दिखा रहे हो, समय समय न्यूज़ दे रहे हो, मैं ये फर्क समझदा कि 14 दिनों दे विच जिस तरह हुण संगतां दा उत्साह दिनों दिन वध रहा है, तुसी देख रहे हो किन्ने संत महापुरश उदासी निर्मले महात्मा राड़े वाले नानकसर वाले सेवा पंथी पिंडरांवाली संपर्दा कारवी सेवा और जिस तरह जथेबंदियां श्रोमणी अकाली दल अमृतसर यूनाइटेड अकाली दल 1920 स्वतंत्र अकाली दल और इस तरह जिहड़े हैगे अपना दल खालसा सत्कार कमेटियां उदासी निर्मले महात्मा जिदा आ रहे हैं और लंगर बना बना के तुसी देखो पिंडां तो संगतां किस तरह ढेर लगे पए आ लंगरां दे और संगतां गुरु के लंगर छक रही हैं, किवें ढाडी रागी प्रचारक इत्थे आ रहे हैं, मैं समझदा दिनों दिन मोर्चा जिहड़ा अपना जोर फड़दा जा रहा, बाबा हरनेक सिंह राड़ा साहब लंगर वाले बाबा बलवीर सिंह रणीए वाले बाबा सुंदरदास उदासी महात्मा इत्थे लंगर बना गुरद्वारा कौलसर साहब तो नित लंगर आ रहा, सो संगतां दे वास्ते बड़ा शांतमई पुरमन तरीके दे नाल जिहड़ा इंसाफ मोर्चा वो चल रहा ते अपने जोबण वल वध रहा, अज 14वां दिन आ ते संगतां दा उत्साह बहुत आ ते उधर सरकार दी भी हलचल पूरी होई पई आ कि उन्होंने साडे सानू पता लग्गिया भावें सरकार ने ऑफिशियली तौर पर अजे तक ऐलान नहीं किया पर दोषी जिहड़े बरगाड़ी दे आ वह भी फड़े जाने की खबर कि जिस मोटरसाइकिल ते गुरु साहब का सरूप चोरी करके लियाए वो मोटरसाइकिल भी उन्होंने पकड़ च आ गया, दोषी भी पकड़ च आ गए और इस तरह जिहड़े साडे बाहरलियां स्टेटां दे विच बंदी सिंह सी उन्होंने भी पंजाब तब्दील करन दा प्रोसैस शुरू हो गया, सो ये जिहड़े मोर्चे की सफलता मैं देख रहा कि जिहड़ा सरकार भी हलचल चा इंसाफ मिलन की आस आ ते जिस तरह संगतां उत्साह दे नाल इत्थे आ रही ने वो तुसीं भी देख रहे हो ते देश विदेश दीआं संगतां मैनूं ये फर्क नज़र आ रहा। ददवाल जी इत्थे एक चीज़ तो असीं महसूस कर रहे हैं जो देखण च आ रहा है कि तुहानूं मीडिया वालों पूरी कवरेज नहीं मिलती पई, प्रिंट मीडिया होवे जां इलैक्ट्रॉनिक मीडिया होवे उहदे विच इह मोर्चे बारे जो हैडलाइनां होणियां चाहीदियां ने उह सानूं कितें देखण नूं नहीं मिल रहियां, जदकि अकाल चैनल अपनी पूरी ड्यूटी निभा रहा है और समय समय से रोज़ाना अकाल चैनल की टीम का कोई ना कोई नुमाइंदा आके अपनी सेवा निभा रहा है और अपना फर्ज समझते हुए पूरे देश विदेश बैठी जिहड़ी संगत है उहनूं बरगाड़ी मोर्चे की अपडेट जिहड़ी है वह बिल्कुल दे रहा है, सो कितें की कारण समझने कोई मजबूरी है डरावा हो गया जां सरकारां वालों कोई हदायतां ने? देखो बहुती जिहड़ी तुहानू ये जानकारी है कि बहुता मीडिया जिहड़ा सरकारां नाल पार्टियां नाल जुड़ चुका पर फिर भी कुछ अखबारां कुछ टीवी चैनल साडी खबर जिहड़ी उह प्रकाशित कर रहे, विदेशी मीडिया तो लगातार कर रहा पर जिहड़े इत्थे दा भी मीडिया प्रिंट मीडिया बिजलई मीडिया कोई कोई अखबार कोई कोई चैनल जिहड़ा वधिया तरीके नाल खबर जिहड़ी दे रही है, पर असीं धन्नवाद करदे हां चाहे वह अकाल चैनल है चाहे होर विदेशी चैनल ने जिहड़े खबरां प्रकाशित कर रहे, पर सोशल मीडिया जिते सोशल मीडिया का माड़ा पक्ष बहुत उत्थे चंगा पक्ष जिहड़ा वो इस मोर्चे नूं सोशल मीडिया के उत्ते संगतां जो वायरल कर रही ने इस मोर्चे दीआं खबरां नूं उहदे नाल संगतां च बड़ा उत्साह बणिया ते जानकारी जिहड़ी आ संगतां नूं मिल रही है ते सारे सरकार तक भी पहुँच रही है कि किद्दां सैकड़ियां तो शुरू होया हज़ारां की तादाद दे विच अज जिहड़ा मोर्चा उह संगतां की गिणती पक्षों पहुँच चुकिया, 1-2 महापुरशां तो अज रोज़ाना 30-40 महापुरश इत्थे पहुँच रहे, जथेबंदियां पहुँच रही वख-वख जिलों तो नौजवानों के मार्च जिहड़े अज मेरे पिंड तो दादू साहब तो शेरे पंजाब महाराजा रणजीत सिंह नौजवान यूथ क्लब जिहड़ा और भाई डल सिंह गटका अकैडमी तख्त श्री दमदमा साहब तलवंडी साबो तो उन्होंने इलाके के पिंड जन्ने तख्त मल मलकाणा कालां वाली होर पिंडां दे विच्चों संगतां वड्डी गिणती दे विच जिहड़ा हैगा उह नौजवान रोस मार्च इत्थे लै के पहुँचे आ, जथेदार गुरजंट सिंह बुद्ध सिंह वाला कौम दे महान शहीद ने उन्हां दे नगर तों जिहड़ा हैगा रोस मार्च इत्थे पहुँचे आ,
ਹੋਰ ਵੱਡੇ ਵੱਡੇ ਜਥੇ ਜਿਹੜੇ ਆ ਸੰਗਰੂਰ ਤੋਂ ਪਟਿਆਲੇ ਤੋਂ ਵੱਖ ਵੱਖ ਥਾਵਾਂ ਤੋਂ ਵੱਡੀ ਗਿਣਤੀ ਜਥੇ ਪਹੁੰਚੇ। ਕੱਲ੍ਹ ਰਾਜਸਥਾਨ ਤੋਂ ਵੀ ਜਥੇ ਪਹੁੰਚੇ ਸੀ, ਹਰਿਆਣੇ ਵਿੱਚੋਂ ਅੱਜ ਉਦਾਸੀ ਮਹਾਤਮਾ ਜਿਹੜੇ ਆ ਉਹ ਵੀ ਵੱਡੀ ਗਿਣਤੀ ਦੇ ਵਿੱਚ, ਨਿਰਮਲੇ ਮਹਾਤਮਾ ਵੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਮੈਂ ਸਮਝਦਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਭ ਦੇ ਸਾਂਝੇ ਆ, ਸਰਬ ਮਨੁੱਖਤਾ ਨੂੰ ਸਾਂਝਾ ਉਪਦੇਸ਼ ਆ, ਅਤੇ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਆ। ਇਹ ਗੁਰੂ ਨਾਨਕ ਦੀ ਵਾੜੀ ਆ, ਅਤੇ ਵਾੜੀ ਜਿਹੜੀ ਆ ਉਹ ਕੇਵਲ ਗੁਲਾਬ ਦੇ ਫੁੱਲਾਂ ਜਾਂ ਕੇਵਲ ਗੇਂਦੇ ਦੇ ਫੁੱਲਾਂ ਨੂੰ ਵਾੜੀ ਨਹੀਂ ਕਿਹਾ ਜਾਂਦਾ, ਵਾੜੀ ਕਿਹਾ ਜਾਂਦਾ ਜਿੱਥੇ ਕਿਤੇ ਗੁਲਾਬ ਖਿੜਿਆ, ਕਿਤੇ ਗੇਂਦਾ ਖਿੜਿਆ, ਕਿਤੇ ਮੋਤੀਆ ਖਿੜਿਆ। ਅਤੇ ਇਸੇ ਤਰ੍ਹਾਂ ਇਹ ਗੁਰੂ ਨਾਨਕ ਦੀ ਵਾੜੀ ਦੇ ਫੁੱਲ ਕੋਈ ਦਾਸੀ ਮਹਾਤਮਾ, ਕੋਈ ਨਿਰਮਲਾ, ਕੋਈ ਕਾਰ ਸੇਵਾ ਵਾਲਾ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਗੁਰੂ ਨਾਨਕ ਦੇ ਵਾੜੀ ਦੇ ਫੁੱਲ ਜਿਹੜੇ ਆ ਉਹ ਸਾਰੇ ਇੱਥੇ ਵੱਡੀ ਗਿਣਤੀ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਆ। ਦਿਨੋਂ ਦਿਨ ਇਹ ਜਿਹੜਾ ਮੋਰਚਾ ਸਫਲਤਾ ਵਾਲੇ ਪਾਸੇ, ਪਰਸੋਂ ਜਥੇਦਾਰ ਅਜਨਾਲਾ ਸਾਹਿਬ ਵੀ ਵਿੱਚ ਪਹੁੰਚੇ, ਉਹਨਾਂ ਨੇ ਵੀ ਹਾਜ਼ਰੀ ਲਵਾਈ, ਕੱਲ੍ਹ ਜਥੇਦਾਰ ਹਵਾਰਾ ਸਾਹਿਬ ਦਾ ਸਮਰਥਨ ਦਾ ਲੈਟਰ ਵੀ ਪਹੁੰਚਿਆ, ਉਹਨਾਂ ਨੇ ਜਥਾ ਭੇਜਿਆ, ਔਰ ਸੰਗਤਾਂ ਨੂੰ ਅਪੀਲ ਅੱਜ ਵੀ ਤੁਸੀਂ ਪੜ੍ਹਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ। ਸੋ ਇਹ ਮੋਰਚਾ ਸਫਲਤਾ ਵਾਲੇ ਪਾਸੇ ਜਾ ਰਿਹਾ, ਇਕਮੁੱਠਤਾ ਏਕਤਾ ਵੱਧ ਰਹੀ ਹੈ ਦਿਨੋਂ ਦਿਨ। ਜਿਹੜੇ ਵੀਰ ਅਜੇ ਤੱਕ ਬਾਹਰ ਰਹਿ ਗਏ ਆ, ਅਸੀਂ ਖੁੱਲ੍ਹ ਦਿਲੀ ਦੇ ਨਾਲ ਉਹਨਾਂ ਨੂੰ ਸੱਦਾ ਦਿੰਦੇ ਹਾਂ, ਸਵਾਗਤ ਕਰਦੇ ਹਾਂ ਕਿ ਉਹ ਵੀ ਆਉਣ ਇਸ ਇਨਸਾਫ਼ ਮੋਰਚੇ ਦਾ, ਇਸ ਇਨਸਾਫ਼ ਦੀ ਲੜਾਈ ਦਾ ਉਹ ਵੀ ਹਿੱਸਾ ਬਣਨ। ਇਹ ਨਾ ਹੋਵੇ ਕੱਲ੍ਹ ਨੂੰ ਮੋਰਚਾ ਸਫਲ ਹੁੰਦਾ ਅਤੇ ਉਹਨਾਂ ਦੇ ਮਨ 'ਚ ਪਛਤਾਵਾ ਰਹਿ ਜਾਵੇ ਵੀ ਅਸੀਂ ਉੱਥੇ ਹਾਜ਼ਰੀ ਨਹੀਂ ਲਵਾ ਸਕੇ। ਜੀ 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 ਦਦਵਾਲ ਸਾਹਿਬ, ਜਿਵੇਂ ਮੋਰਚਾ ਸਫਲਤਾ ਵੱਲ ਵੱਧ ਰਿਹਾ, ਲੇਕਿਨ ਉਹਦੇ ਨਾਲ ਹੀ ਸਰਕਾਰਾਂ ਦਾ ਕਰੜਾ ਰੁੱਖ ਜਿਹੜਾ ਡੇਰਾ ਪ੍ਰੇਮੀਆਂ ਦੇ ਸਾਹ ਸੁਕਾਰਿਆ, ਡੇਰਾ ਪ੍ਰੇਮੀ ਅੰਡਰਗਰਾਊਂਡ ਹੋ ਰਹੇ ਨੇ, ਜਿਨ੍ਹਾਂ ਦੇ ਜਿਵੇਂ ਦੇਖਣ 'ਚ ਸੁਣਨ 'ਚ ਮਿਲ ਰਿਹਾ ਕਿ ਘਰਾਂ ਦੇ ਘਰ ਜਿਹੜੇ ਨੇ ਇਸ ਵੇਲੇ ਖਾਲੀ ਹੋ ਚੁੱਕੇ ਨੇ, ਕਿਉਂਕਿ ਜਿਹੜੇ ਜਿਹੜੇ ਵੀ ਦੋਖੀ ਨੇ, ਜਿਹੜੇ ਜਿਨ੍ਹਾਂ ਨੇ ਉਸ ਸਮੇਂ ਦੀਆਂ ਸਰਕਾਰਾਂ ਨਾਲ ਰਲ ਕੇ ਜਾਂ ਉਹਨਾਂ ਦੀ ਸ਼ਹਿ ਦੇ ਉੱਤੇ ਦਿਲ ਖੋਲ੍ਹ ਕੇ ਬੇਅਦਬੀਆਂ ਕੀਤੀਆਂ ਸੀ, ਦਿਲ ਖੋਲ੍ਹ ਕੇ ਗੁੰਡਾਗਰਦੀ ਕੀਤੀ ਸੀ, ਦਿਲ ਖੋਲ੍ਹ ਕੇ ਸਿੱਖੀ ਦਾ ਅਪਮਾਨ ਕੀਤਾ ਸੀ, ਔਰ ਹੈਰਾਨੀ ਦੀ ਗੱਲ ਸੀ ਕਿ ਇੱਕ ਸੌਦੇ ਸਾਧ ਦੀ ਤਸਵੀਰ 'ਤੇ ਅਗਰ ਲਕੀਰ ਵੀ ਪੈ ਜਾਵੇ ਤਾਂ ਉਹ ਕਿਸੇ ਵੀ ਸਿੱਖ ਨੂੰ ਗੋਲੀ ਮਾਰਨੋ, ਗੱਡੀਆਂ ਨੂੰ ਅੱਗ ਲਾਉਣੋ ਜਾਂ ਕੋਈ ਵੱਡਾ ਦੰਗਾ ਕਰਨੋ ਜਿਹੜੇ ਸੀਗੇ ਉਹ ਬਾਜ ਨਹੀਂ ਸੀ ਆਉਂਦੇ। ਇੰਨੀ ਦਹਿਸ਼ਤ ਸੀ ਜਿਨ੍ਹਾਂ ਦੀ, ਅੱਜ ਉਹ ਸਾਰੇ ਸਾਰੇ ਬਰਗਾੜੀ ਦੇ ਇਸ ਮੋਰਚੇ ਨੇ ਇੱਕ ਨੁਕਰੇ ਲਾ ਕੇ ਰੱਖੇ ਨੇ, ਦਿਨੋਂ ਦਿਨ ਉਹਨਾਂ ਦੀ ਧਰ ਪਕੜ ਜਾਰੀ ਹੈ ਔਰ ਬਹੁਤ ਹੀ ਜਲਦੀ ਜਿਹੜਾ ਇਹਦਾ ਰਿਜ਼ਲਟ ਆਉਣ ਦੀ ਉਮੀਦ ਹੈ। ਦਦਵਾਲ ਜੀ, ਸੰਗਤ ਇਹ ਜਾਣਨਾ ਚਾਹੁੰਦੀ ਹੈ ਕਿ ਜਿਵੇਂ ਅੰਦਾਜ਼ਨ ਕੋਈ ਇਸ ਤਰ੍ਹਾਂ ਦਾ ਦਿਨ ਲੱਗ ਰਿਹਾ ਹੋਵੇ, ਦੋ ਦਿਨ, ਚਾਰ ਦਿਨ ਜਾਂ ਹਫ਼ਤਾ, ਜਿਹਦੇ ਵਿੱਚ ਜਿਹੜੇ ਰਿਜ਼ਲਟ ਹੈ ਜੋ ਸੰਗਤ ਦੇਖਣਾ ਚਾਹੁੰਦੀ ਸੀ, ਸੁਣਨਾ ਚਾਹੁੰਦੀ ਸੀ ਕਿ ਜੋ ਕਾਤਲ ਨੇ ਜਿਨ੍ਹਾਂ ਨੇ ਸਿੰਘ ਸ਼ਹੀਦ ਕੀਤੇ ਉਹਨਾਂ ਦੀ ਗ੍ਰਿਫਤਾਰੀ ਹੋ ਜਾਵੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਖੰਡਿਤ ਕੀਤੇ ਜਿਹੜੇ ਚੋਰੀ ਹੋਏ ਸੀ ਉਹ ਬਰਾਮਦ ਹੋ ਜਾਣ, ਔਰ ਉਹਨਾਂ ਤੋਂ ਇਲਾਵਾ ਜਿਹੜੇ ਦੋਸ਼ੀ ਨੇ ਪੁਲਿਸ ਜਲਦੀ ਬੇਨਕਾਬ ਕਰੇ, ਕਿੰਨਾ ਕੁ ਸਮਾਂ ਲੱਗ ਸਕਦਾ? ਦੇਖੋ, ਅਖਬਾਰਾਂ ਦੇ ਰਾਹੀਂ, ਚੈਨਲਾਂ ਦੇ ਰਾਹੀਂ ਤਾਂ ਸਾਡੇ ਕੰਨਾਂ 'ਚ, ਸੰਗਤਾਂ ਦੇ ਕੰਨਾਂ 'ਚ ਖਬਰਾਂ ਪੈ ਹੀ ਰਹੀਆਂ ਨੇ, ਅੱਖਾਂ ਨਾਲ ਅਸੀਂ ਪੜ੍ਹ ਰਹੇ ਹਾਂ ਖਬਰਾਂ, ਪਰ ਅਸੀਂ ਆਫੀਸ਼ਲੀ ਸਰਕਾਰ ਵੱਲੋਂ ਐਲਾਨ ਸੁਣਨਾ ਚਾਹੁੰਦੇ ਹਾਂ ਕਿ ਦੋਸ਼ੀ ਫੜੇ ਗਏ ਆ, ਅਤੇ ਸਿੰਘਾਂ ਦੀਆਂ ਜਿਹੜੀਆਂ ਹੈਗੀਆਂ ਰਿਹਾਈਆਂ, ਪਰੋਲਾਂ ਜਾਂ ਜੇਲ੍ਹ ਤਬਦੀਲੀਆਂ ਜਿਹੜੀਆਂ ਉਹ ਪ੍ਰੋਸੈਸ ਜਾਰੀ ਹੋ ਗਿਆ, ਅਸੀਂ ਸਰਕਾਰ ਤੋਂ ਸੁਣਨਾ ਚਾਹੁੰਦੇ। ਦੂਸਰੀ ਗੱਲ, ਮੈਂ ਇਹ ਕਹਿਣੀ ਚਾਹੁੰਦਾ ਕਿ ਅਸੀਂ ਕਿਸੇ ਬੇਕਸੂਰ ਨੂੰ ਸਜ਼ਾ ਦੇਣ ਦੇ ਹੱਕ 'ਚ ਨਹੀਂ ਹੈ, ਅਤੇ ਕਸੂਰਵਾਰ ਬਖਸ਼ਿਆ ਜਾਏ ਇਹਦੇ ਵੀ ਹੱਕ 'ਚ ਨਹੀਂ ਹੈ। ਪਹਿਲਾਂ ਕੀ ਹੋਇਆ, ਪਿਛਲੀ ਸਰਕਾਰ ਦੇ ਵਿੱਚ ਸਾਨੂੰ ਸਿੱਖਾਂ ਨੂੰ ਹੀ ਕਸੂਰਵਾਰ ਠਹਿਰਾਇਆ ਜਾਂਦਾ ਸੀ, ਕਿਤੇ ਵੀ ਗੁੰਡਾਗਰਦੀ ਸਰਸੇ ਵਾਲੇ ਕਰ ਦੇਣ ਜਾਂ ਕੋਈ ਹੋਰ ਡੇਰੇਦਾਰ ਕਰ ਦੇਣ, ਕਸੂਰਵਾਰ ਸਿੱਖ, ਪਾਓ ਮੁਕੱਦਮੇ ਸੁੱਟੋ ਜੇਲ੍ਹਾਂ 'ਚ। ਸੌਦਾ ਸਾਧ ਪਖੰਡੀ ਗੁਰਮੀਤ ਰਾਮ ਰਹੀਮ ਨੇ ਤਾਂ ਸਾਡੇ ਚਾਰ ਸਿੱਖ ਸ਼ਹੀਦ ਵੀ ਕੀਤੇ ਆ, ਭਾਈ ਬਲਕਾਰ ਸਿੰਘ ਜਾਮਾ ਰਾਏ ਬੰਬੇ, ਭਾਈ ਕਮਲਜੀਤ ਸਿੰਘ ਸੁਨਾਮ, ਭਾਈ ਹਰਿਮੰਦਰ ਸਿੰਘ ਡੱਬ ਵਾਲੀ ਅਤੇ ਭਾਈ ਗੁਰਦੀਪ ਸਿੰਘ ਮਨਸੂਰ ਦੇਵਾ ਵੀ ਉਸੇ ਲੜਾਈ 'ਚ ਸ਼ਹੀਦ ਹੋਇਆ। ਕਿੰਨੇ ਜ਼ਖਮੀ ਹੋਏ, ਕਿੰਨੇ ਮੁਕੱਦਮੇ ਅੱਜ ਵੀ ਅਸੀਂ ਭੁਗਤ ਰਹੇ। ਸੌਦਾ ਸਾਧ ਸਨਾਰੀਆ ਜੇਲ੍ਹ 'ਚ ਆਪਣੇ ਪਾਪਾਂ ਦਾ ਪਛਤਾਵ ਕਰ ਰਿਹਾ, ਜੇਲ੍ਹ ਭੁਗਤ ਰਿਹਾ, ਬਾਦਲ ਸੱਤਾ 'ਚ ਨਹੀਂ ਆ, ਪਰ ਉਹਨਾਂ ਦੇ ਪਾਏ ਹੋਏ ਕੇਸ ਮੈਂ ਅੱਜ ਵੀ ਕੋਰਟਾਂ 'ਚ ਭੁਗਤ ਰਿਹਾ, ਅਤੇ ਹੋਰ ਵੀ ਬਹੁਤ ਸਾਰੇ ਸਿੱਖ ਜਿਹੜੇ ਆ ਉਹ ਕੇਸ ਭੁਗਤ ਰਹੇ ਆ। ਹੁਣ ਜਿਹੜੀ ਗੱਲ ਰਹੀ ਸਰਸੇ ਵਾਲਿਆਂ ਨੇ ਗੁੰਡਾਗਰਦੀ ਕੀਤੀ ਆ, ਉਹਨਾਂ ਨੇ ਬੇਅਦਬੀ ਕੀਤੀ ਆ, ਉਹਨਾਂ ਨੇ ਸਾਰਾ ਕੁਛ, ਅਤੇ ਜੇ ਅੱਜ ਉਹਨਾਂ ਦੀ ਪਕੜ ਸ਼ੁਰੂ ਹੋਈ ਆ ਤਾਂ ਬਾਦਲਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ, ਉਹ ਸੰਗਤਾਂ ਨੂੰ ਗੁੰਮਰਾਹ ਕਰ ਰਿਹਾ, ਗੁੰਮਰਾਹ ਕੁਨ ਪ੍ਰਚਾਰ ਕਰ ਰਿਹਾ। ਮੈਂ ਇੱਕ ਵਾਰ ਫਿਰ ਕਹਿ ਦਿਆਂ ਕਿ ਕਿਸੇ ਬੇਕਸੂਰ ਨੂੰ ਸਜ਼ਾ ਦੇਣ ਦੇ ਹੱਕ 'ਚ ਨਹੀਂ ਆ, ਅਤੇ ਕਸੂਰਵਾਰ ਬਖਸ਼ਿਆ ਜਾਵੇ ਇਹਦੇ ਵੀ ਹੱਕ 'ਚ ਨਹੀਂ ਆ। ਹੁਣ ਜੇ ਸਰਕਾਰ ਨੇ ਇਸ ਮੋਰਚੇ ਨੂੰ ਵੇਖਦਿਆਂ ਕਸੂਰਵਾਰਾਂ ਨੂੰ ਫੜਨਾ ਸ਼ੁਰੂ ਕੀਤਾ, ਭਾਵੇਂ ਉਹ ਡੇਰੇ ਵਾਲੇ ਚਾਹੇ ਕੋਈ ਹੋਰ ਆ, ਸਾਨੂੰ ਇਸ ਨਾਲ ਨਹੀਂ ਮਤਲਬ ਵੀ ਉਹ ਕੌਣ ਨੇ, ਪਰ ਮੈਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਕਿ ਇਸ ਬੇਅਦਬੀ ਦੇ ਪਿੱਛੇ ਡੇਰੇ ਵਾਲਾ ਵਾ, ਪਖੰਡੀ ਗੁਰਮੀਤ ਰਾਮ ਰਹੀਮ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਸੱਚਾਈ ਅਜੇ ਹੋਰ ਨੇੜਿਓਂ ਕੱਢਣੀ ਹੈ, ਜੋ ਪੰਜਾਬ ਵਿੱਚ ਵਾਪਰਿਆ ਤਾਂ ਸੌਦਾ ਸਾਧ ਨੂੰ ਪ੍ਰੋਟੈਕਸ਼ਨ ਵਾਰੰਟ 'ਤੇ ਲਿਆਓ, ਉਹਨੂੰ ਪੰਜਾਬ ਦੇ ਕਿਸੇ CA ਸਟਾਫ 'ਚ ਮੁੱਦਾ ਪਾਓ, ਉਹਦੇ ਪਟਾ ਫੇਰੋ, ਉਹਦੀਆਂ ਚੀਕਾਂ ਪੰਜਾਬ ਦੇ ਲੋਕ ਸੁਣਨ, ਅਤੇ ਸੱਚਾਈ ਵੀ ਸਾਹਮਣੇ। ਕੀ ਇਹ ਪੰਜਾਬ ਪੁਲਿਸ ਸਿੱਖਾਂ ਨੂੰ ਹੀ ਕੁੱਟਣਾ ਜਾਣਦੀ ਹੈ, ਸਿੱਖਾਂ 'ਤੇ ਹੀ ਤਸ਼ੱਦਦ ਕਰਨਾ ਜਾਣਦੀ ਹੈ? ਸੌਦਾ ਸਾਧ ਵਾਰੀ ਕਿਉਂ ਇਹਨਾਂ ਦੇ ਪ੍ਰੋਟੈਕਸ਼ਨ ਵਾਰੰਟ ਨਹੀਂ ਆਉਂਦੇ, ਕਿਉਂ ਇਹ ਚੁੱਪ ਹੋ ਜਾਂਦੇ? ਸਾਡੇ ਕਿੰਨੇ ਦੇਸ਼ ਵਿਦੇਸ਼ਾਂ ਦੇ ਬੇਕਸੂਰ ਸਿੱਖਾਂ 'ਤੇ ਪਰਚੇ ਪਾ ਕੇ ਅੰਦਰ ਕੀਤੇ, ਕੋਈ ਬਾਹਰੋਂ ਵਿਦੇਸ਼ ਤੋਂ ਆਪਣੇ ਘਰ ਆਉਂਦਾ ਉਹਨੂੰ ਫੜ ਕੇ ਜੇਲ੍ਹ 'ਚ ਦੇ ਦਿੰਦੇ।
ਇਹਨਾਂ ਨੂੰ ਕਦੋਂ ਇਹ ਜਿਹੜਾ ਹੈਗਾ ਹੁਣ ਜੇ ਕੰਮ ਸ਼ੁਰੂ ਹੋਇਆ ਹੁਣ ਬਾਦਲਾਂ ਦੇ ਹਾਲ ਪਾਰਿਆ ਕਰਨੀ ਸ਼ੁਰੂ ਕਰ ਬਿਲਕੁਲ ਦਦਵਾਲ ਜੀ ਇਸ ਵੇਲੇ ਤਾਂ ਗੱਲ ਇਹੀ ਹੈ ਕਿ ਜੇਕਰ ਡੇਰਾ ਪ੍ਰੇਮੀਆਂ ਦਾ ਜਿਹੜੀ ਸਰਕਾਰ ਹੈ ਫੜ ਉਹਨਾਂ ਨੂੰ ਰਹੀ ਹੈ ਅਤੇ ਦਰਦ ਕਿਸੇ ਹੋਰ ਨੂੰ ਹੋ ਰਿਹਾ ਅਤੇ ਜਿਹੜੇ ਕਲੀਨ ਚਿੱਟਾਂ ਦੇਣ ਵਾਲੇ ਸੀ ਉਸ ਸਮੇਂ ਔਰ ਉਸ ਸਮੇਂ ਦੀ ਜਿਹੜੀ ਸਰਕਾਰ ਸੀ ਜਿਨ੍ਹਾਂ ਨੇ ਡੇਰਾ ਪ੍ਰੇਮੀਆਂ ਨੂੰ ਨਿਰਦੋਸ਼ ਸਾਬਤ ਕੀਤਾ ਸੀਗਾ ਸੋ ਉਹਨਾਂ ਦੇ ਤਾਂ ਮੱਥੇ 'ਤੇ ਤਰੇਲੀਆਂ ਆਈਆਂ ਹੋਈਆਂ ਨੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਹੁਣ ਕੀ ਕਰਨ ਅਤੇ ਕੀ ਨਾ ਕਰਨ ਸੋ ਉਹਨਾਂ ਲੋਕਾਂ ਦੀ ਹਾਲਾਤ ਜਿਹੜੀ ਆ ਉਹ ਤਾਂ ਅਸੀਂ ਵੀ ਸਮਝ ਸਕਦੇ ਹਾਂ ਸਾਰੀ ਸੰਗਤ ਸਮਝ ਸਕਦੀ ਹੈ ਸੋ ਉਹ ਲੋਕਾਂ ਦੇ ਬਾਰੇ ਤੁਸੀਂ ਕੀ ਕਹਿਣਾ? ਦੇਖੋ ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ, ਇਹ ਪੰਜਾਬ ਦੀ ਸਾਡੀ ਕਹਾਵਤ ਆ ਕਿ ਸਰਦੀ ਹੋਵੇ, ਠੰਡ ਦਾ ਮੌਸਮ ਹੋਵੇ, ਤੁਸੀਂ ਹੀਟਰ ਬਾਲ ਕੇ ਸਰਦੀ ਦਾ ਸਿੜਿਆ ਹੋਇਆ ਕਾਂਬਾ ਦੂਰ ਕਰ ਸਕਦੇ ਹਾਂ, ਤੁਸੀਂ ਕੰਬਲ ਅਤੇ ਰਜ਼ਾਈ ਲੈ ਕੇ ਤੁਸੀਂ ਅੱਗ ਸੇਕ ਕੇ ਸਰਦੀ ਦਾ ਛਿੜਿਆ ਹੋਇਆ ਕਾਂਬਾ ਦੂਰ ਕਰ ਸਕਦੇ ਹਾਂ, ਪਰ ਜਿਨ੍ਹਾਂ ਬੰਦਿਆਂ ਨੂੰ ਪਾਪ ਦੀ ਕੰਬਣੀ ਛਿੜ ਜਾਵੇ ਨਾ ਉਹ ਤਾਂ ਸੱਤ ਰਜਾਈਆਂ ਦੀ ਤਹਿ 'ਚ ਪਏ ਵੀ ਕੰਬਦੇ ਆ। ਅਤੇ ਅੱਜ ਜਿਹੜੇ ਬਾਦਲ ਆ, ਪਿਛਲੀ ਸਰਕਾਰ ਆ, ਡੇਰੇ ਦੇ ਪੈਰੋਕਾਰ ਆ, ਇਹਨਾਂ ਨੂੰ ਪਾਪਾਂ ਦੀ ਕੰਬਣੀ ਛਿੜੀ ਹੋਈ ਆ ਇਹਨਾਂ ਦੀ। ਇਹ ਸਾਰਾ ਜਿਹੜਾ ਇਹਨਾਂ ਦਾ ਗੱਠਜੋੜ, ਨਾਪਾਕ ਗੱਠਜੋੜ ਆ ਡੇਰੇ ਸਰਸੇ ਦਾ ਅਤੇ ਬਾਦਲਾਂ ਦਾ, ਉਹ ਸਾਹਮਣੇ ਆ ਰਿਹਾ ਕਿ ਕਿਵੇਂ ਬਾਦਲਾਂ ਨੂੰ ਬਚਾਇਆ ਜਾਂਦਾ ਰਿਹਾ, ਕਿਵੇਂ ਬਾਦਲਾਂ ਵੱਲੋਂ ਡੇਰੇ ਨੂੰ ਬਚਾਇਆ ਜਾਂਦਾ ਰਿਹਾ, ਕਿਵੇਂ ਉਹਦੀਆਂ ਜਾਂਚਾਂ, ਇੱਥੇ ਕੋਈ ਮਾੜਾ ਜਿਹਾ ਕਿਸੇ ਨੂੰ ਕਹਿ ਦੇ ਤਾਂ ਉਹਨੂੰ ਝੱਟ ਜੇਲ੍ਹ 'ਚ ਡੱਕ ਦਿੰਦੇ, ਅਤੇ ਕਿੱਦਾਂ ਉਹ ਬਲਾਤਕਾਰੀ 15 ਸਾਲ ਜੈਡ ਸਿਕਿਉਰਟੀਆਂ ਲੈ ਕੇ ਘੁੰਮਦਾ ਰਿਹਾ ਅਤੇ ਇਹ ਉਹਦੇ ਪੈਰੀਂ ਜਾ ਕੇ ਡਿੱਗਦੇ ਰਹੇ ਆ, ਉਹ ਗੁੰਡਾਗਰਦੀ ਕਰਦਾ ਰਿਹਾ, ਕਿਸੇ ਕਤਲ ਕੇਸ ਦੇ ਵਿੱਚ ਵੀ ਉਹਨੂੰ ਸਜ਼ਾ ਨਹੀਂ ਕੀਤੀ। ਬੋਂਬੇ ਵਾਲਾ ਕਤਲ ਕੇ, ਡੱਬ ਵਾਲੀ ਵਾਲਾ ਕਤਲ ਕਾਂਡ, ਇਸੇ ਤਰ੍ਹਾਂ ਸੁਨਾਮ ਵਾਲਾ ਕਤਲ ਕਾਂਡ ਸਾਡੇ ਸਿੰਘ ਦਾ, ਇੱਕ ਵੀ ਡੇਰੇ ਦੇ ਪੈਰੋਕਾਰ ਨੂੰ ਅਤੇ ਡੇਰੇ ਸਰਸੇ ਵਾਲੇ ਨੂੰ ਨਾਮਜ਼ਦ ਨਹੀਂ ਕੀਤਾ। ਅਤੇ ਹੁਣ ਹੋਣਗੇ ਜੀ, ਹੁਣ ਦੇ ਚਾਂਸ ਹੈਗੇ? ਦੇਖੋ ਉਹਨਾਂ ਦੇ ਤਾਂ ਫੈਸਲੇ ਹੋ ਚੁੱਕੇ, ਉਹਨਾਂ ਕੇਸਾਂ ਦੇ ਤਾਂ ਸਾਰੇ ਬਰੀ ਕਰ ਦਿੱਤੇ ਆ। ਹੁਣ ਇਹਨਾਂ ਕੇਸਾਂ ਦੇ ਵਿੱਚ ਜੇ ਸਰਕਾਰ ਨਿਰਪੱਖ ਜਾਂਚ ਕਰਕੇ, ਹੁਣ ਨਿਰਪੱਖ ਇਨਵੈਸਟੀਗੇਸ਼ਨ ਹੋਵੇ, ਅਸੀਂ ਪਹਿਲਾਂ ਵੀ ਕਹਿ ਚੁੱਕੇ ਸੀ, ਪਿਛਲੀ ਸਰਕਾਰ ਨੇ ਜਦੋਂ ਸੌਦਾ ਸਾਧ ਦਾ ਉਹਦੇ ਪੈਰੋਕਾਰਾਂ ਦਾ ਨਾਂ ਆਇਆ, ਜਾਂਚ ਬੰਦ ਹੋ ਗਈ। ਹੁਣ ਵੀ ਅਜੇ ਤੱਕ ਨਹੀਂ ਸੀ ਖੁੱਲ੍ਹੀ। ਹੁਣ ਜਦੋਂ ਕੈਪਟਨ ਦੇ ਨਾਲ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਹੋਈ ਅਤੇ ਉਹਨੂੰ ਕਿਹਾ ਕਿ ਇਨਸਾਫ ਹੋਣਾ ਚਾਹੀਦਾ, ਅਤੇ ਉਹਨੇ ਪੁਲਿਸ ਦੇ ਹੱਥ ਖੋਲ੍ਹੇ ਆ ਮੁੱਖ ਮੰਤਰੀ ਪੰਜਾਬ ਨੇ, ਵੀ ਜਿਹੜਾ ਗੁਨਾਹਗਾਰ ਉਹਨੂੰ ਫੜੋ। ਅਤੇ ਹੁਣ ਪੁਲਿਸ ਨੂੰ ਤਾਂ ਪਹਿਲਾਂ ਹੀ ਪਤਾ ਸੀ, ਜਾਂਚ ਰੁਕੀ ਹੋਈ, ਉਹਨਾਂ ਨੇ ਝੱਟ ਜਿਹੜੇ ਸੀ ਉਹ ਦੋਸ਼ੀ ਜਿਹੜੇ ਉਹ ਫੜ ਲਏ, ਕਿਉਂਕਿ ਉਹਨਾਂ ਨੂੰ ਤਾਂ ਪਹਿਲਾਂ ਪਤਾ ਸੀਗਾ ਬਾਦਲਾਂ ਨੇ ਜਾਂਚ ਰੋਕੀ ਹੋਈ ਸੀ। ਦਤਵਾਲ ਜੀ ਕਦੋਂ ਤੱਕ ਕਲੀਅਰ ਹੋ ਸਕਦਾ ਇਹ? ਬਸ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇੱਕ ਦੋ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਧੜ ਪਕੜ ਹੋਈ ਆ, ਉਹਨਾਂ ਦੀ ਦੋਸ਼ੀ ਫੜੇ ਗਏ ਆ, ਜੋ ਉਹਨਾਂ ਦੇ ਕੋਲੋਂ ਜਿਹੜਾ ਹੈਗਾ ਗੁਰਬਾਣੀ ਜਾਂ ਪੋਥੀਆਂ ਜਾਂ ਪੱਤਰੇ ਬਰਾਮਦ ਹੋਏ ਆ, ਜੋ ਘਟਨਾ ਨਾਲ ਜੁੜੀਆਂ ਹੋਈਆਂ ਚੀਜ਼ਾਂ ਬਰਾਮਦ ਹੋਈਆਂ, ਇੱਕ ਦੋ ਦਿਨਾਂ 'ਚ ਸਰਕਾਰ ਨੂੰ ਸਪਸ਼ਟ ਕਰਨਾ ਪਊਗਾ। ਉਹ ਪੁਲਿਸ ਪ੍ਰਸ਼ਾਸਨ ਕਰੇ, ਉਹ ਪੰਜਾਬ ਸਰਕਾਰ ਕਰੇ, ਉਹ ਸਾਰਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ, ਦੁਨੀਆਂ ਦੇ ਲੋਕਾਂ ਨੂੰ ਜਿਹੜਾ ਹੈਗਾ ਉਹ ਦੱਸਣਾ ਪਊਗਾ ਸਰਕਾਰ ਨੂੰ, ਅਤੇ ਸਾਡੇ ਸਾਹਮਣੇ ਸੱਚਾਈ 2-4 ਦਿਨਾਂ ਦੇ ਵਿੱਚ ਮੈਨੂੰ ਲੱਗਦਾ ਉਹ ਆ ਜਾਊਗੀ। ਸਰਕਾਰ ਨਿਰਪੱਖ ਅਜੇ ਵੀ ਇੱਕ ਗੱਲ ਹੋਰ ਆ ਨਾ ਕਿ ਬਾਦਲ ਅਤੇ ਸੌਦਾ ਸਾਧ ਜਿਹੜਾ ਉਹਦੇ ਪੈਰੋਕਾਰ, ਭਾਵੇਂ ਸੌਦਾ ਸਾਧ ਰੋਹਤਕ ਦੀ ਜੇਲ੍ਹ 'ਚ ਬੰਦ ਆ, ਪਰ ਜਿਹੜੇ ਉਹਦੇ ਪੈਰੋਕਾਰ ਨੇ ਪੱਕੇ ਪੇੜ ਬੰਦੇ ਆ ਜਾਂ ਬਾਦਲ, ਇਹਨਾਂ ਦਾ ਜ਼ੋਰ ਲੱਗ ਗਿਆ ਪੰਥ ਵਿਰੋਧੀਆਂ ਦਾ, ਇਹ ਮੋਦੀ ਤੱਕ ਮਿਲ ਕੇ ਆਏ ਆ। ਇਹ GST ਦਾ ਹੀ ਉੱਥੇ ਧੰਨਵਾਦ ਕਰਨ ਨਹੀਂ ਸੀ ਗਏ, ਇਹ ਮੋਦੀ ਨੂੰ ਮਿਲ ਕੇ ਆਏ ਆ ਪ੍ਰਧਾਨ ਮੰਤਰੀ ਨੂੰ ਕਿ ਕਿਸੇ ਤਰ੍ਹਾਂ ਵੀ ਕੈਪਟਨ ਦੇ ਦਬਾਅ ਪਾ, ਉਹ ਸਰਬੱਤ ਖਾਲਸਾ ਜਥੇਦਾਰਾਂ ਦੇ ਕਹਿਣ 'ਤੇ ਦੋਸ਼ੀ ਨਾ ਫੜ ਲਏ, ਉਹ ਸਰਬੱਤ ਖਾਲਸਾ ਦੇ ਜਥੇਦਾਰਾਂ ਦੇ ਕਹਿਣ 'ਤੇ ਬੇਅਦਬੀ ਦਾ ਇਨਸਾਫ ਨਾ ਕਰਦੇ, ਬੰਦੀਆਂ ਨੂੰ ਰਿਹਾਅ ਨਾ ਕਰਦੇ, ਦਬਾਅ ਪਾਉਣ ਗਏ ਸੀ ਨਰਿੰਦਰ ਮੋਦੀ ਦੇ ਕੋਲੋਂ ਕੈਪਟਨ ਦੇ ਉੱਤੇ। ਸੋ ਉਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਵੀ ਨੰਗੀਆਂ ਹੋ ਰਹੀਆਂ ਨੇ। ਹੁਣ ਜਿਹੜੇ ਪੰਥ ਦੇ ਲਿਬਾਸ ਵਿੱਚ ਲੁਕੇ ਹੋਏ ਪੰਥ ਦੋਖੀ ਆ, ਉਹਨਾਂ ਦੇ ਵੱਲੋਂ ਇਸ ਮੋਰਚੇ ਦੇ ਖਿਲਾਫ ਜਿਹੜੀਆਂ ਆਪਣੀਆਂ ਗਤੀਵਿਧੀਆਂ ਤੇਜ਼ ਕੀਤੀਆਂ ਹੋਈਆਂ, ਇਹ ਤਾਂ ਪੰਥ ਦਾ ਦਬਾਅ ਆ, ਸੰਗਤਾਂ ਦਾ ਦਬਾਅ ਆ, ਅਤੇ ਗੁਰੂ ਦਾ ਆਸ਼ੀਰਵਾਦ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਦੇ 'ਚ ਇਨਸਾਫ ਹੋ ਜਾਵੇ, ਦੋਸ਼ੀ ਸਾਹਮਣੇ ਆਉਣ, ਨਹੀਂ ਤਾਂ ਜਿਹੜੇ ਪੰਥ ਵਿਰੋਧੀ ਪੰਥ ਦੇ ਲਿਬਾਸ 'ਚ ਲੁਕੇ ਹੋਏ ਜਿਹੜੇ ਆ, ਉਹਨਾਂ ਦਾ ਜ਼ੋਰ ਲੱਗਿਆ ਪਿਆ ਵੀ ਇਹ ਬਰਗਾੜੀ ਬੇਅਦਬੀ ਦਾ ਇਨਸਾਫ ਨਾ ਹੋਵੇ, ਉਹ ਵੀ ਕੌਮ ਦੇ ਸਾਹਮਣੇ ਆ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।